हाय माय डियर फ्रेंड्स, हैप्पी करवा चौथ टू ऑल। आज की वीडियो बहुत ही ज़्यादा वधिया होने वाली है। आज का व्लॉग है करवा चौथ व्लॉग। ता वीडियो देखने तो पहला चैनल सब्सक्राइब करो विद बेल आइकन, ते फुल वीडियो वॉच जरूर करियो, ते लाइक ते शेयर करना ना भूलियो माय डियर फ्रेंड्स। हेलो फ्रेंड, राम राम जी, जय माता दी, सत श्री अकाल ते सलाम अलैकुम फ्रेंड्स, सारे फ्रेंड नू होर सुनाओ जी, की हाल चाल ने फ्रेंड तुहाडे। तुहाडा स्वागत है रोजाना रूटीन चैनल च फ्रेंड। ਹੋਰ ਸੁਣਾਓ, ਕਰਵਾ ਚੌਥ ਦੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ ਫਰੈਂਡ। ਅਤੇ ਉਹ ਦੱਸੋ ਤੁਸੀਂ ਕਰਵਾ ਚੌਥ ਰੱਖਿਆ ਕਿ ਨਹੀਂ ਰੱਖਿਆ? ਜਿਹਨੇ ਨਹੀਂ ਰੱਖਿਆ ਉਹ ਵੀ ਜ਼ਰੂਰ ਰੱਖਿਆ ਕਰੋ ਫਰੈਂਡ, ਬਹੁਤ ਵਧੀਆ ਹੁੰਦਾ। ਅਤੇ ਹੋਰ ਰੋਜ਼ਾਨਾ ਰੂਟੀਨ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ। ਜਿਹੜੇ ਨਿਊ ਫਰੈਂਡ ਆ ਰਹੇ ਫਰੈਂਡ, ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਫਰੈਂਡ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਫਰੈਂਡ। ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਬਹੁਤ ਜ਼ਰੂਰਤ ਹੈ ਫਰੈਂਡ, ਸਾਡੀ ਸਪੋਰਟ ਕਰੋ ਰੋਜ਼ਾਨਾ ਰੂਟੀਨ ਦੀ। ਅਤੇ ਦੱਸੋ ਹੋਰ ਕੌਣ ਕੌਣ ਤਿਆਰ ਹੋਏਗਾ, ਤਿਆਰ ਹੋ ਗਏ ਹੋ ਕਿ ਅਜੇ ਹੋਣਾ ਹੈ ਤਿਆਰ ਫਰੈਂਡ? ਤੁਸੀਂ ਅਜੇ, ਮੈਂ ਤਾਂ ਹੁਣ ਤਿਆਰ ਹੋਣ ਲੱਗੀ ਹਾਂ ਅਤੇ ਤਿਆਰ ਹੋ ਕੇ ਤੁਹਾਨੂੰ ਤੁਹਾਡੇ ਸਾਹਮਣੇ ਆਵਾਂਗੀ। ਮੈਂ ਅੱਜ ਬਹੁਤ ਦਿਨ ਬਾਅਦ ਫਰੈਂਡ ਔਨ ਕੈਮਰਾ ਆਈ ਹਾਂ। ਮੈਂ ਕਿਹਾ ਚਲੋ ਦਿਖਾਵਾਂ ਆਪਣੇ ਆਪ ਨੂੰ। ਗਰਮੀ ਬਹੁਤ ਹੁੰਦੀ ਸੀ ਅਤੇ ਤਿਆਰ ਹੋਣ ਦਾ ਬੜਾ ਮੁਸ਼ਕਲ ਜਿਹੀ ਹੁੰਦੀ ਸੀ। ਮੈਂ ਕਿਹਾ ਚੱਲ ਅੱਜ ਦਿਖਾਉਂਦੀ ਹਾਂ, ਹੁਣ ਮੈਂ ਤਿਆਰ ਹੋਣਗੇ, ਤਿਆਰ ਹੋ ਕੇ ਤੁਹਾਡੇ ਸਾਹਮਣੇ ਆਵਾਂਗੀ ਅਤੇ ਤੁਸੀਂ ਦੱਸਣਾ ਕਿਸ ਤਰ੍ਹਾਂ ਲੱਗ ਰਹੀ ਹੈ ਮੈਂ। ਤਾਂ ਤੁਸੀਂ ਤਿਆਰ ਹੋ ਗਏ ਹੋ ਕਿ ਨਹੀਂ ਹੋ ਗਏ? ਅਤੇ ਕਮੈਂਟ ਕਰਨਾ, ਵਧੀਆ ਵਧੀਆ ਕਮੈਂਟ, ਤੁਹਾਡੇ ਬਹੁਤ ਅੱਛੇ ਕਮੈਂਟ ਹੁੰਦੇ ਆ ਫਰੈਂਡ, ਮੈਨੂੰ ਬਹੁਤ ਅੱਛਾ ਲੱਗਦਾ। ਇਸ ਤਰ੍ਹਾਂ ਤੁਸੀਂ ਸਾਡੇ ਕਮੈਂਟ ਸਾਨੂੰ ਕਮੈਂਟ ਕਰਦੇ ਰਹਿਣਾ ਅਤੇ ਸਾਡੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਫਰੈਂਡ, ਸਕਿੱਪ ਨਾ ਕਰਿਆ ਕਰੋ, ਸਾਡੀ ਸਪੋਰਟ ਕਰੋ ਰੋਜ਼ਾਨਾ ਰੂਟੀਨ ਫਰੈਂਡ। ਆਪਣੇ ਨੀਅਰ ਐਂਡ ਡੀਅਰ ਨਾਲ ਸਾਡੀ ਵੀਡੀਓ ਸ਼ੇਅਰ ਕਰਿਆ ਕਰੋ ਫਰੈਂਡ। ਅਤੇ ਚਲੋ ਤੁਹਾਨੂੰ ਲੈ ਕੇ ਚੱਲਦੀ ਹਾਂ ਸਾਡੇ ਨਾਲ। ਚਲੋ ਮੈਂ ਤਿਆਰ ਹੋ ਕੇ ਫਿਰ ਆਉਂਦੀ ਹਾਂ ਔਨ ਕੈਮਰਾ ਫਰੈਂਡ। ਤਾਂ ਫਰੈਂਡਸ, ਮੰਮੀ ਦਾ ਜਿਹੜਾ ਸੂਟ ਹੈ ਉਹ ਬਣ ਕੇ ਆ ਚੁੱਕਿਆ ਹੈ ਤਿਆਰ ਹੋ ਕੇ। ਇਸ ਵਾਰੀ ਮੰਮੀ ਨੇ ਗਲਾਸ ਔਰਗੈਂਜ਼ਾ ਦਾ ਕੱਪੜਾ ਲੈ ਕੇ ਸੂਟ ਸਵਾਇਆ ਫਰੈਂਡ, ਸਟਿਚ ਕਰਵਾਇਆ, ਰੈਡੀਮੇਡ ਨਹੀਂ ਲਿਆ। ਉਹਨਾਂ ਨੇ ਸਲਵਾਰ ਸੂਟ ਸਟਿਚ ਕਰਵਾਇਆ, ਬਹੁਤ ਹੀ ਪਿਆਰਾ ਇਹਦਾ ਕਲਰ ਹੈ, ਬਹੁਤ ਹੀ ਪਿਆਰਾ ਇਹ ਕੱਪੜਾ ਹੈ, ਨਿਊ ਲਿਆ ਮੰਮੀ ਨੇ ਇਹ ਸੂਟ। ਅਤੇ ਨਾਲੇ ਇਹਦਾ ਦੁਪੱਟਾ ਵੀ ਬਹੁਤ ਪਿਆਰਾ ਹੈ, ਗਲਾਸ ਔਰਗੈਂਜ਼ਾ ਦਾ ਇਹ ਕੱਪੜਾ ਹੈ। ਤਾਂ ਦੇਖੋ ਬਾਜੂ 'ਤੇ ਵੀ ਕਿੰਨਾ ਸੋਹਣਾ ਵਰਕ ਹੈ, ਅਤੇ ਨਾ ਹੀ ਜ਼ਿਆਦਾ ਹੈਵੀ ਹੈ ਨਾ ਹੀ ਜ਼ਿਆਦਾ ਲਾਈਟ ਹੈ, ਬਿਲਕੁਲ ਬਹੁਤ ਹੀ ਪਿਆਰਾ ਪੀਸ ਹੈ ਫਰੈਂਡਸ। ਤੁਹਾਨੂੰ ਕਿਵੇਂ ਦਾ ਲੱਗਿਆ ਕਮੈਂਟ ਸੈਕਸ਼ਨ 'ਚ ਜ਼ਰੂਰ ਜ਼ਰੂਰ ਦੱਸਿਓ ਮਾਈ ਡੀਅਰ ਫਰੈਂਡਸ। ਮੈਨੂੰ ਤਾਂ ਬਹੁਤ ਵਧੀਆ ਲੱਗਿਆ ਫਰੈਂਡਸ, ਇਹਦਾ ਦੁਪੱਟਾ ਵੀ ਬਹੁਤ ਜ਼ਿਆਦਾ ਵਧੀਆ ਹੈ। ਤਾਂ ਫਰੈਂਡਸ, ਮੰਮੀ ਦੇ ਇਹਦੇ ਨਾਲ ਜਿਹੜੇ ਈਅਰਿੰਗਸ ਵਗੈਰਾ ਜਾਂ ਕੜਾ ਵਗੈਰਾ ਕੱਢ ਕੇ ਰੱਖੇ ਹੋਏ ਵੀ ਇਹ ਵੇਅਰ ਕਰਨਗੇ ਉਹ ਕਰਵਾ ਚੌਥ ਵਾਲੇ ਦਿਨ। ਕਰਵਾ ਚੌਥ ਵਾਲੇ ਦਿਨ ਲੇਡੀਜ਼ ਬਹੁਤ ਜ਼ਿਆਦਾ ਵਧੀਆ ਲੱਗਦੀਆਂ ਹੁੰਦੀਆਂ, ਆਲਮੋਸਟ ਜਿਹੜੀਆਂ ਮੈਰਿਡ ਹੁੰਦੀਆਂ ਜ਼ਿਆਦਾਤਰ ਵਰਤ ਰੱਖਦੀਆਂ ਨੇ। ਤੁਸੀਂ ਵਰਤ ਰੱਖਦੇ ਹੋ ਕਿ ਨਹੀਂ ਮੈਨੂੰ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ ਮਾਈ ਡੀਅਰ ਫਰੈਂਡਸ। ਅਤੇ ਮੇਰਾ ਅੱਜ ਦਾ ਪੂਰਾ ਵਲੋਗ ਵਾਚ ਕਰਿਓ ਅਤੇ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ ਫਰੈਂਡਸ ਵੀਡੀਓ ਨੂੰ, ਅਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਿਓ ਮਾਈ ਡੀਅਰ ਫਰੈਂਡਸ। ਇੱਜਾ ਦੇਖੋ ਤਿਆਰ ਹੈ ਮੰਮੀ ਦਾ ਸੂਟ, ਅਤੇ ਮੰਮੀ ਚਾਹੁੰਦੇ ਆ ਵੇਅਰ ਕਰਨ ਉਸ ਸੂਟ ਨੂੰ, ਬਹੁਤ ਹੀ ਪਿਆਰਾ ਸੂਟ। ਤਾਂ ਫਰੈਂਡਸ, ਮੰਮੀ ਤਿਆਰ ਹੋ ਗਏ ਹੈ, ਦੱਸੋ ਮੰਮੀ ਕਿਵੇਂ ਦੇ ਲੱਗ ਰਿਹਾ? ਮੰਮੀ ਨੇ ਅੱਜ ਨਿਊ ਸੂਟ ਪਾਇਆ ਹੈ ਫਰੈਂਡਸ, ਕਿਸ ਤਰ੍ਹਾਂ ਲੱਗ ਰਿਹਾ? ਤਾਂ ਦੇਖੋ ਫਰੈਂਡਸ, ਸੂਟ ਜਿਹੜਾ ਮੰਮੀ ਨੇ ਨਿਊ ਲਿਆ ਸੀ ਇਹ ਔਰਗੈਂਜ਼ਾ ਕੱਪੜੇ ਦੇ ਵਿੱਚ ਲਿਆ ਸੀਗਾ ਮੰਮੀ ਨੇ। ਇਹ ਤਾਂ ਦੁਪੱਟਾ ਵੀ ਬਹੁਤ ਪਿਆਰਾ, ਦੇਖੋ ਕਿਵੇਂ ਗਲੇ 'ਤੇ ਵਰਕ ਕਰਿਆ ਹੋਇਆ ਮੰਮੀ ਨੇ, ਮੰਮੀ ਨੇ ਨਹੀਂ ਕਰਿਆ ਹੋਇਆ, ਬਾਜ਼ਾਰ ਤੋਂ ਲਿਆ। ਤਾਂ ਇਹ ਬਾਜੂ 'ਤੇ ਵੀ ਵਰਕ ਹੈ, ਤਾਂ ਜਿਹੜਾ ਦੁਪੱਟਾ ਉਹ ਵੀ ਬਹੁਤ ਪਿਆਰਾ ਮੰਮੀ ਦਾ। ਨਾਲ ਇਹਨਾਂ ਨੇ ਸਲਵਾਰ ਸਟਿਚ ਕਰਵਾਈ ਹੈ ਵੀ ਬਹੁਤ ਪਿਆਰੀ ਹੈ, ਜੁੱਤੀਆਂ ਪਾਈਆਂ ਨੇ। ਤਾਂ ਫਰੈਂਡਸ, ਮੰਮੀ ਕਿਵੇਂ ਦੇ ਲੱਗ ਰਹੀ? ਮਹਿੰਦੀ ਵੀ ਲਗਾਈ ਹੈ ਮੰਮੀ ਨੇ। ਤਾਂ ਫਰੈਂਡ, ਜਿਹੜੀ ਮਹਿੰਦੀ ਸੀ ਅਸੀਂ ਨੈਚੁਰਲ ਜਿਹੜੀ ਹੁੰਦੀ ਹੈ ਨਾ ਗ੍ਰੀਨ ਹੈ ਨੀਹਾਂ ਮਹਿੰਦੀ, ਉਹ ਲਗਾਈ ਸੀ, ਇਹ 'ਚ ਕੋਈ ਪ੍ਰਜ਼ਰਵੇਟਿਵਸ ਨਹੀਂ ਸੀਗੇ। ਕਿਉਂਕਿ ਜਿਹੜੀ ਦੂਸਰੀ ਲਗਾਉਂਦੇ ਹਾਂ ਨਾ ਮਹਿੰਦੀ ਅਸੀਂ, ਉਹ ਇੱਕ ਅੱਧੇ ਦਿਨ ਬਾਅਦ ਖੁਰਖੁਰੀ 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 ਹੋਣ ਲੱਗ ਜਾਂਦੀ ਹੈ। ਇਹ ਮਹਿੰਦੀ ਹੁੰਦੀ ਨਹੀਂ ਫਰੈਂਡ, ਕਲਰ ਤਾਂ ਇੰਨਾ ਡਾਰਕ ਨਹੀਂ ਦਿੰਦੀ, ਖੁਰਖੁਰੀ ਨਹੀਂ ਹੁੰਦੀ, ਆਰਾਮ ਨਾਲ ਕਈ ਦਿਨ ਲੱਗ ਜਾਂਦੀ ਹੈ। ਤਾਂ ਕਰਕੇ ਅਸੀਂ ਫਰੈਂਡ, ਮੰਮੀ ਨੂੰ ਐਲਰਜੀ ਵੀ ਹੈ, ਇਹ ਲਗਾਉਂਦੇ ਹਾਂ। ਐਲਰਜੀ ਵੀ ਹੁੰਦੀ ਹੈ ਮੰਮੀ ਜਦੋਂ ਲਗਾ ਲੈਂਦੇ ਆ ਨਾ, ਸੁੱਕ ਜਾਂਦੇ ਤਾਂ ਉਹਨਾਂ ਨੂੰ ਖਾਜ ਹੋਣ ਲੱਗ ਜਾਂਦੀ, ਇਸ ਕਰਕੇ। ਤਾਂ ਦੱਸਣਾ ਫਰੈਂਡ, ਮੈਂ ਅੱਜ ਕਿਸ ਤਰ੍ਹਾਂ ਲੱਗ ਰਹੀ ਹਾਂ? ਮੰਮੀ ਦਾ ਸੂਟ ਕਿਸ ਤਰ੍ਹਾਂ? ਹਾਂ, ਇੱਥੇ ਠੀਕ ਆ ਰਹੀ, ਕਿੱਥੋਂ ਬਣਾਉਂਦੇ ਹਾਂ ਹੈ ਨਾ। ਤਾਂ ਦੱਸੋ ਫਰੈਂਡਸ, ਮੰਮੀ ਦੀ ਲੁੱਕ ਕਿਸ ਤਰ੍ਹਾਂ ਲੱਗ ਰਿਹਾ? ਜ਼ਰੂਰ ਲੈਣਾ ਫਰੈਂਡ, ਇਹ ਨਿਊ ਟ੍ਰੈਂਡ ਹੈ ਫਰੈਂਡ। ਸੂਟ ਦਾ ਕਲਰ ਦੱਸਣਾ ਮੈਨੂੰ ਕਿਸ ਤਰ੍ਹਾਂ ਲੱਗ ਰਿਹਾ? ਸੂਟ ਦਾ ਕਲਰ ਕਿਸ ਤਰ੍ਹਾਂ ਦਾ ਲੱਗ ਰਿਹਾ ਫਰੈਂਡ? ਇਹ ਬਹੁਤ ਹੀ ਲਾਈਟ ਵੇਟ ਸੂਟ ਮੰਮੀ ਨੇ ਲਿਆ, ਗਰਮੇ ਵਾਸਤੇ ਇੱਕ ਲਾਈਟ ਕਲਰ ਲਿਆ ਇਸ ਵਾਰ ਮੈਂ ਫਰੈਂਡ। ਇਹ ਸਾਡੀ ਛੱਤ ਹੈ, ਛੱਤ 'ਤੇ ਅਸੀਂ ਆਏ ਹਾਂ ਮੰਮੀ ਦਾ ਫੋਟੋ ਸ਼ੂਟ ਕਰਨ। ਕਿਵੇਂ ਦੇ ਲੱਗ ਰਹੇ ਮੰਮੀ? ਮੰਮੀ ਦੀ ਰਿੰਗਸ, ਮੰਮੀ ਕੈਸੇ ਲੱਗ ਰਹੀ ਹੈ? ਤਾਂ ਫਰੈਂਡਸ, ਦੱਸਿਓ ਕਮੈਂਟ ਕਰਕੇ ਮੰਮੀ ਕਿਵੇਂ ਦੇ ਲੱਗ ਰਹੇ ਕਰਵਾ ਚੌਥ 'ਤੇ। ਚਲੋ ਤੁਸੀਂ ਇਸ ਕਰਵਾ ਚੌਥ 'ਤੇ ਕਿਵੇਂ ਦਾ ਲੱਗ ਰਿਹਾ ਤੁਹਾਨੂੰ? ਹਾਂ, ਮੈਨੂੰ ਬਹੁਤ ਅੱਛਾ ਲੱਗ ਰਿਹਾ ਅੱਜ, ਇੱਕ ਤਾਂ ਮੇਰਾ ਸੂਟ ਨਵਾਂ ਹੈ, ਕਲਰ ਨਵਾਂ ਪਾਇਆ ਫਰੈਂਡ ਮੈਂ। ਤੁਸੀਂ ਦੱਸਣਾ ਕਿਸ ਤਰ੍ਹਾਂ ਦੀ ਮੈਂ ਲੱਗ ਰਹੀ ਅਤੇ ਤੁਸੀਂ ਕਿਸ ਤਰ੍ਹਾਂ ਦੇ ਸੂਟ ਲਏ ਆ ਫਰੈਂਡ, ਕਰਵੇ ਨਹੀਂ
ਸਟਾਈਲ ਬਹੁਤ ਅੱਛਾ ਹੈ, ਕੱਪੜਾ ਨਹੀਂ ਟੁਕੜਾ ਹੋਇਆ ਫਰੈਂਡ, ਇਹਦਾ ਦੁਪੱਟਾ ਵੀ ਬਹੁਤ ਪਿਆਰਾ ਹੈ, ਦੁਪੱਟਾ ਦੇਖੋ ਕਿੰਨਾ ਅੱਛਾ ਹੈ, ਤੁਸੀਂ ਜ਼ਰੂਰ ਫਰੈਂਡ ਇਸ ਦਿਨ ਸਾਰਾ ਦਿਨ ਵਰਤ ਰੱਖਦੀਆਂ ਲੇਡੀਜ਼, ਅਤੇ ਤੁਸੀਂ ਵੀ ਜ਼ਰੂਰ ਲੈਣਾ ਇਹਦੇ ਨਾਲ ਦਾ। ਮੇਰੇ ਕੋਲ ਕਲਰ ਨਹੀਂ ਸੀ ਹੈਗਾ ਫਰੈਂਡ, ਤਾਂ ਮੈਂ ਇਸ ਵਾਰ ਲਾਈਟ ਕਲਰ ਲਿਆ, ਇਹਦੇ ਲਾਈਟ ਕਲਰ ਦਾ ਵੀ ਅੱਛਾ ਲੱਗਦਾ ਫਰੈਂਡ, ਕਿਸੇ ਟਾਈਮ ਆਪਾਂ ਨੂੰ ਫੰਕਸ਼ਨ 'ਚ ਕੋਈ ਜਾਣਾ ਹੋਵੇ ਤਾਂ ਲਾਈਟ ਕਲਰ ਕੋਈ ਖਾਣਾ ਚਾਹੀਦਾ। ਅਤੇ ਮੰਮੀ ਦਾ ਫਰੈਂਡ ਸਿੰਪਲ ਸੋਬਰ ਲੁੱਕ ਹੈ ਅਤੇ ਬਹੁਤ ਅੱਛਾ ਲੱਗ ਰਿਹਾ, ਤੁਸੀਂ ਦੱਸਿਓ ਕਮੈਂਟ ਸੈਕਸ਼ਨ 'ਚ ਵੀ ਕਿਵੇਂ ਦੇ ਲੱਗ ਰਹੇ ਹੈ ਮੰਮੀ। ਅਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਨਾ ਫਰੈਂਡ, ਕੋਈ ਵੀਡੀਓ ਸਕਿਪ ਨਾ ਕਰਿਆ ਜਰੂਰ, ਅਤੇ ਰੋਜ਼ਾਨਾ ਰੂਟੀਨ 'ਤੇ ਤੁਸੀਂ ਹੈਲਪ ਕਰੋ ਫਰੈਂਡ, ਤੁਹਾਡੀ ਹੈਲਪ ਤਾਂ ਬਹੁਤ ਜ਼ਰੂਰੀ। ਫਰੈਂਡਸ, ਕਰਵਾ ਚੌਥ 'ਤੇ ਜਿਹੜੀ ਮਿਠਾਈ ਵਗੈਰਾ ਲੈ ਕੇ ਆਏ ਹਾਂ ਅਸੀਂ, ਉਹਦੇ ਵਿੱਚ ਲੈ ਕੇ ਆਏ ਹਾਂ ਅਸੀਂ ਮਿੱਠੀਆਂ ਮੱਠੀਆਂ ਜਾਂ ਮੱਠੇ ਕਹਿੰਦੇ ਫਰੈਂਡਸ, ਨਾਭੇ ਦੇ ਵਿੱਚ ਬਹੁਤ ਜ਼ਿਆਦਾ ਪਾਪੂਲਰ ਹੁੰਦੇ ਆ ਵਰਤ ਦੇ ਦਿਨਾਂ ਵਿੱਚ, ਆ ਜਿਹੜੇ ਕਰਵਾ ਚੌਥ ਦਾ ਵਰਤ ਹੁੰਦਾ, ਤਾਂ ਨਾਲ ਅਸੀਂ ਲੈ ਕੇ ਆਏ ਹਾਂ ਬਰਫੀ ਜਾਂ ਕਾਜੂ ਕਤਰੀ ਫਰੈਂਡਸ, ਇਹ ਵੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ, ਮੈਨੂੰ ਤਾਂ ਬਹੁਤ ਜ਼ਿਆਦਾ ਪਸੰਦ ਹੈ। ਨਾਲ ਲੈ ਕੇ ਆਉਂਦੀ ਹੈ ਫਿੱਕੀ ਮੱਠੀ, ਇਹ ਵੀ ਫਰੈਂਡਸ ਬੜੀ ਮੱਠੀ ਲੈ ਕੇ ਆਉਂਦੀ ਹੈ ਸਾਈਜ਼ ਦੇ ਵਿੱਚ, ਅਤੇ ਛੋਟੀ ਵੀ ਲੈ ਕੇ ਆਉਂਦੀ ਹੈ। ਤਾਂ ਕਰਵਾ ਚੌਥ 'ਤੇ ਸਪੈਸ਼ਲ ਫਰੈਂਡਸ ਇਹੀ ਆਈਟਮਸ ਹੁੰਦੀਆਂ, ਇੱਕ ਇਹਦੇ ਨਾਲ ਫੇਨੀਆਂ ਵੀ ਹੁੰਦੀਆਂ ਨੇਗੀਆਂ ਫਰੈਂਡਸ, ਤਾਂ ਅਸੀਂ ਇਹ ਮੱਠੀਆਂ ਅਤੇ ਬਰਫੀ ਲੈ ਕੇ ਆਏ ਇਸ ਕਰਵਾ ਚੌਥ। ਤੁਹਾਨੂੰ ਸਾਡਾ ਇਹ ਪ੍ਰੈਪਰੇਸ਼ਨ ਕਿਵੇਂ ਦਾ ਲੱਗ ਰਿਹਾ ਫਰੈਂਡਸ, ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ, ਅਤੇ ਤੁਸੀਂ ਇਸ ਕਰਵਾ ਚੌਥ ਕੀ ਮਿਠਾਈ ਲੈ ਕੇ ਆਏ ਹੋ ਜਾਂ ਮੱਠੀਆਂ ਲੈ ਕੇ ਆਏ ਹੋ ਕਿ ਨਹੀਂ, ਇਹ ਬੜੀਆਂ ਮੱਠੀਆਂ ਜਿੱਥੇ ਤੁਸੀਂ ਰਹਿੰਦੇ ਹੋ ਉੱਥੇ ਅਵੇਲੇਬਲ ਹੈਗੀਆਂ, ਮੈਨੂੰ ਕਮੈਂਟ 'ਚ ਜ਼ਰੂਰ ਦੱਸਿਓ ਮਾਈ ਡੀਅਰ ਫਰੈਂਡਸ। ਹਾਂਜੀ ਫਰੈਂਡਸ, ਹੁਣ ਚੰਦਰਮਾ ਨਿਕਲ ਆਇਆ ਹੈ ਅਤੇ ਮੰਮੀ ਨੇ ਆਪਣੀ ਜਿਹੜੀ ਚੁੰਨੀ ਹੈ ਕਢਾਈ ਵਾਲੀ ਉਹ ਵੀ ਲੈ ਲਈ ਹੈ, ਇੱਧਰ ਦੀਵਾ ਵੀ ਸਜਾ ਲਿਆ ਹੈ, ਤਿਲਕ ਵਗੈਰਾ ਮੱਠੀਆਂ ਲੈ ਲਈਆਂ ਨੇ ਫਰੈਂਡਸ। ਤਾਂ ਮੰਮੀ ਉੱਤੇ ਮੱਥਾ ਟੇਕ ਆਏ ਹੈ, ਉੱਤੇ ਕਿਉਂਕਿ ਲਾਈਟਿੰਗ ਨਾ ਹੋਣ ਕਰਕੇ ਮੈਂ ਵੀਡੀਓ ਨਹੀਂ ਬਣਾ ਸਕਦੀ। ਤਾਂ ਖਾਣਾ ਤਿਆਰ ਹੈ, ਖਾਣੇ ਦੇ ਵਿੱਚ ਫਰੈਂਡ ਅਸੀਂ ਬਣਾਏ ਹਾਂ ਰਾਜਮਾ, ਮੇਰੇ ਫੇਵਰੇਟ, ਨਾਲ ਬਣੇ ਆ ਚਾਵਲ, ਜੀਰਾ ਅਤੇ ਅਨੀਅਨ ਰਾਈਸ, ਬਹੁਤ ਹੀ ਜ਼ਿਆਦਾ ਸਵਾਦਿਸ਼ਟ ਬਣਦੇ ਆ ਫਰੈਂਡ ਬਾਸਮਤੀ ਰਾਈਸ। ਤਾਂ ਅਸੀਂ ਸਰਵ ਕਰ ਲਏ ਹਾਂ ਆਪਣੇ ਰਾਜਮਾ ਰਾਈਸ, ਸਿੰਪਲ ਖਾਣਾ, ਘਰ ਦਾ ਖਾਣਾ ਸਭਸੇ ਜ਼ਿਆਦਾ ਵਧੀਆ ਹੁੰਦਾ ਫਰੈਂਡਸ, ਅਤੇ ਅਸੀਂ ਜ਼ਿਆਦਾਤਰ ਫਰੈਂਡਸ ਰਾਜਮਾ ਚਾਵਲ ਤਿਆਰ ਕਰਦੇ ਹਾਂ ਅੱਜ ਦੇ ਦਿਨ 'ਤੇ, ਅਤੇ ਮੈਨੂੰ ਤਾਂ ਬਹੁਤ ਹੀ ਜ਼ਿਆਦਾ ਸਵਾਦ ਲੱਗਦਾ, ਸਾਡੀ ਸਾਰੀ ਫੈਮਿਲੀ ਦੇ ਫੇਵਰੇਟ ਹੈ। ਤਾਂ ਫਰੈਂਡਸ, ਸਾਡਾ ਅੱਜ ਦਾ ਵਲੋਗ ਇੱਥੇ ਹੀ ਖਤਮ ਹੋ ਰਿਹਾ ਫਰੈਂਡਸ, ਤੁਹਾਨੂੰ ਕਿਵੇਂ ਦੀ ਲੱਗੀ ਅੱਜ ਦੀ ਕਰਵਾ ਚੌਥ ਦੇ ਵਲੋਗ ਦੀ ਵੀਡੀਓ, ਮੰਮੀ ਦਾ ਸੂਟ ਕਿਵੇਂ ਦਾ ਲੱਗਿਆ ਅਤੇ ਮੰਮੀ ਕਿਵੇਂ ਦੇ ਲੱਗ ਰਹੇ ਸੀ ਅੱਜ ਕਰਵਾ ਚੌਥ 'ਤੇ, ਮੈਨੂੰ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ ਵੀ ਤੁਹਾਨੂੰ ਅੱਜ ਦੇ ਸਾਡੇ ਵਲੋਗ ਦੇ ਵਿੱਚ ਸਭ ਤੋਂ ਵਧੀਆ ਕੀ ਲੱਗਿਆ, ਇਹ ਵੀ ਜ਼ਰੂਰ ਮੇਰੇ ਨਾਲ ਸ਼ੇਅਰ ਕਰੀਓ, ਅਤੇ ਮੇਰੀ ਵੀਡੀਓ ਵੀ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਆ ਕਰੋ ਆਪਣੇ ਨੀਅਰ ਐਂਡ ਡੀਅਰ ਦੇ ਨਾਲ। ਸਾਰਿਆਂ ਨੂੰ ਫਿਰ ਤੋਂ ਇੱਕ ਵਾਰੀ ਹੈਪੀ ਕਰਵਾ ਚੌਥ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਟਾਟਾ, ਬਾਏ ਬਾਏ, ਹੈਵ ਅ ਨਾਈਸ ਡੇ, ਥੈਂਕ ਯੂ ਫੋਰ ਵਾਚਿੰਗ।